सत श्री अकाल जी, मैं कुलदीप सिंह। अज एक नवा मुद्दा इंडस्ट्री नू लैके साडे नाल ने प्रदीप सिंह भारज, जो एक वक्रे तरह का काम करते ने, जड़िया गड्डिया की बुलेट प्रूफिंग इस तरह का काम करते हैं। इन्हों असी गलबात करते हैं इंडस्ट्री नू हो रहे नुकसान बारे, पंजाब इन पर्टिकुलर ते इंडिया एज अ होल। प्रदीप जी, सानू दसो कि इस टाइम इंडस्ट्री नू की मुश्किलात पेश आ रही ने, जिन्हों तो थोनू लगता है भी फौरी राहत की लोड़ है जिहड़ी सरकार वालों मिलनी चाहिए। देखो, जब तो ये प्रॉब्लम आई है, लॉकडाउन दे विच असी बैठे हैं मार्च 20 तो, उस वेले तो सारी इंडस्ट्री बंद है क्योंकि फेस कर रहे हैं इस प्रॉब्लम नू सारे मिलके। बट जिहड़ी इंडस्ट्री की प्रॉब्लम है वो मार्च 20 तो हुण टिल डेट तक एक किस्म की बंद ही है, क्योंकि लॉकडाउन खुलण तो बाद असी 33% परसन दे नाल काम जिहड़ा शुरू भी किया। मान लो साडे को किसी फैक्ट्री 'च 50 वर्कर आ, तो वो 10 वर्कर आए हैं, जिस को 100 वर्कर आ, वो 20 वर्कर आए हैं। सो वो ना मात्र दे बराबर है, क्योंकि वो दूजी प्रॉब्लम जिहड़ी आ रही भी रॉ मटीरियल, सानू पिछों रॉ मटीरियल प्रॉपर नहीं मिल पा रहा। कोई साडा रॉ मटीरियल दिल्ली तो आना, कोई बॉम्बे तो आना, हर इंडस्ट्री का। सो वो पिछों सप्लाई नहीं आ रही ड्यू टू, क्योंकि बॉर्डर सील ने सारिया स्टेटा ने अजे प्रॉपर खोले नहीं है, गड्डिया रस्ते रुकिया ने। सो एमरजेंसी चीज़ा तो आ रही हैं, बट मटीरियल ना की चीज़ साड़िया अजे साढ़े ही ऑर्डर कई तरह के गए हैं, हजे वो मटीरियल नहीं आ पा रहे। सो जे असी इंडस्ट्री चलाई भी आ तो वह चला अजे सानू सिर्फ यही आ कि सवेरे जा रहे हैं शामी आ रहे हैं। मार्च तो बाद 3 महीने लंघ गए हैं, 3 महीने अच्छे साड़ी जी कि 5-7-10 करोड़ की सेल हो जानी चाहिए सी, अजे लखां च भी नहीं हुई है। सो ये जिहड़ा घाटा उस हिसाब नाल हजे समझ नहीं आ रही भी कित्थे जाके रुकेगा, कित्थे तक जाएगा, ये बड़ा बड़ा घाटा है जी। इहनू किस तरह गौरमेंट लैंदी आ, कवर करदी आ, जिहड़ा इसते कोई जिहड़ा ये MSME नू पैकेज दित्ते गए ने, फाइनेंस मिनिस्टर का बयान सी भी असी MSME नू इन्ने दा पैकेज दे रहे करें, इहदे नाल इहदे नाल इंडस्ट्री नू की फायदा, की इंडस्ट्री नू लोन्स की जरूरत है इस टाइम, कि इंडस्ट्री नू फाइनैशियल राहत की लड़ है, और राहत किस रूप से हो सकती है? पहली गल तो इंडस्ट्री नू इस वे लोन की लड़ नहीं है, इंडस्ट्री नू इस वे काम की लड़ है। बड़े पद्धर से बाहरले मुल्कों तो जो मटीरियल आता है वो किसी ना किसी तरह करके कुछ संधियां तोड़िया जा, ਸਾਡੀਆਂ ਛੋਟੀਆਂ ਛੋਟੀਆਂ ਚੀਜ਼ਾਂ ਵੀ ਬਾਹਰੋਂ ਆਉਂਦੀਆਂ, ਬਾਹਰੋਂ ਖਾਸ ਤੌਰ 'ਤੇ ਚਾਈਨਾ ਤੋਂ, ਬਿਲਕੁਲ ਉਹ ਰੋਕੀਆਂ ਜਾਣ, ਤਾਂ ਹੀ ਸਾਡੀ ਇੰਡਸਟਰੀ ਨੂੰ ਬੂਸਟ ਮਿਲਣਾ ਹੈ, ਅਦਰਵਾਈਜ਼ ਨਹੀਂ। ਜੇ ਆਪਾਂ ਲੋਨ ਦੀ ਗੱਲ ਕਰੀਏ, ਹੁਣ ਆਇਆ ਪਿੱਛੋਂ ਫਾਈਨੈਂਸ ਮਿਨਿਸਟਰੀ ਤੋਂ ਕਈ ਤਰ੍ਹਾਂ ਦੀਆਂ ਆਈਆਂ, ਉਹ ਲੋਨ ਨੇ, ਅਸੀਂ ਪਹਿਲਾਂ ਹੀ ਆਪਣੇ ਜਿਹੜੀਆਂ ਲਿਮਟਾਂ ਲਈਆਂ ਆ ਜਾਂ ਕ੍ਰੈਡਿਟ ਫੈਸਿਲਿਟੀਆਂ ਲਈਆਂ ਆ, ਉਹਨਾਂ 'ਤੇ ਵਿਆਜ ਦੇ ਰਹੇ ਹਾਂ। ਉਹਨਾਂ ਗੌਰਮੈਂਟ ਨੇ ਠੀਕ ਹੈ ਉਹਦਾ ਕਿਹਾ ਵੀ 6 ਮਹੀਨੇ ਤੁਸੀਂ ਉਹਨੂੰ ਨਾ ਦਿਓ, ਬਟ ਦੇਣਾ ਤਾਂ ਹੈ, ਉਹ ਵੀ ਉਹ ਵਿਆਜ ਦੇ ਉੱਪਰ ਵਿਆਜ ਦੇਣਾ, ਉਹ ਵੀ ਵਿਆਜ ਦੇ ਉੱਪਰ ਵਿਆਜ, ਪਲੱਸ ਜੇ ਅਸੀਂ ਹੋਰ ਲੋਨ ਲੈਂਦੇ ਹਾਂ ਉਹ ਫਿਰ ਸਾਡੇ 'ਤੇ ਫਿਰ ਉਹਦਾ ਵੀ ਵਿਆਜ, ਇੱਕ ਹੋਰ ਨਵੀਂ ਲਾਇਬਿਲਟੀ ਖੜੀ ਨਵੀਂ ਲਾਇਬਿਲਟੀ ਖੜੀ ਹੋਣੀ ਹੈ। ਸੋ ਉਹ ਅੱਗੇ ਕੰਮ ਦਾ ਕੋਈ ਅਜੇ ਦਿਸ ਨਹੀਂ ਰਿਹਾ ਵੀ ਕਿਸ ਤਰ੍ਹਾਂ, ਜੋ ਮਾਹੌਲ ਅਜੇ ਤੱਕ ਪੇਸ਼ੈਂਟ ਜਿਹੜੇ ਆ ਕੋਵਿਡ ਦੇ ਉਹ ਵੱਧਦੇ ਜਾ ਰਹੇ ਆ। ਹੋ ਸਕਦਾ ਕੋਈ ਜੇ ਲੋਕਡਾਊਨ ਇਸ ਤਰ੍ਹਾਂ ਦਾ ਫਿਰ ਲਾਉਣਾ ਪੈ ਗਿਆ ਤਾਂ ਫਿਰ ਤਾਂ ਇਹ ਲੋਨ ਸਾਰੇ ਇੰਡਸਟਰੀ ਦੇ ਉੱਪਰ ਹੋਰ ਭਾਰ ਬਣ ਕੇ ਭਾਰੂ ਹੋ ਜਾਣੇ ਆ। ਸੋ ਉਹਦਾ ਕੋਈ ਬਹੁਤ ਵੱਡਾ ਫਾਇਦਾ ਨਹੀਂ ਦਿਖ ਰਿਹਾ। ਨਹੀਂ ਫਿਰ ਤੁਹਾਡਾ ਕੀ ਕਰਨਾ ਸੀ, ਕੀ ਇੰਟਰਸਟ ਮਾਫ਼ ਜੇ ਕਰ ਦਿੰਦੇ ਤੁਹਾਡਾ? ਇਹੀ ਆ ਜਾਂ ਬਿਜਲੀ ਦੇ ਸਾਰੇ ਜਿਹੜੇ ਬਿੱਲਸ ਵਗੈਰਾ ਤੁਹਾਡੇ ਸੀਗੇ? ਇਹਦੇ 'ਚ ਇਹੀ ਆ ਵੀ ਗੌਰਮੈਂਟ ਵੱਲੋਂ ਪੈਕੇਜ ਬਹੁਤ ਜ਼ਰੂਰੀ ਆ ਇੰਡਸਟਰੀ ਨੂੰ ਦੇਣਾ ਬਣਦਾ, ਵੀ ਘੱਟੋ ਘੱਟ ਜਿਹੜੇ ਇੰਟਰਸਟ ਆ ਇਹ 6 ਮਹੀਨੇ ਦੇ ਨਹੀਂ ਲੈ ਰਹੇ ਉਹ ਮਾਫ਼ ਹੋਣੇ ਚਾਹੀਦੇ ਆ, ਫੈਕਟਰੀਆਂ ਦੇ ਬਿੱਲ ਜਿਹੜੇ ਬਿਜਲੀ ਦੇ ਆ ਉਹ ਮਾਫ਼ ਹੋਣੇ ਚਾਹੀਦੇ ਆ, ਪਾਣੀ ਦੇ ਬਿੱਲ ਮਾਫ਼ ਹੋਣੇ ਚਾਹੀਦੇ ਆ। ਸੋ ਉਹੀ ਇੱਕ ਐਸਿਡ ਹੈਗਾ ਜਿਹਦੇ ਕਰਕੇ ਅਸੀਂ ਥੋੜ੍ਹਾ ਜਿਹਾ ਉੱਠ ਸਕਦੇ ਹਾਂ। ਸੋ ਅਦਰਵਾਈਜ਼ ਜੇ ਇਹ ਚੀਜ਼ਾਂ ਦੇਣੀਆਂ ਪੈ ਗਈਆਂ ਤਾਂ ਬੜਾ ਔਖਾ ਹੈ ਨੈਚੁਰਲੀ। ਹੁਣ ਇਸ ਟਾਈਮ ਤਾਂ ਹਾਲਾਤ ਇਹ ਬਣ ਗਏ, ਤੁਸੀਂ ਕੀ ਅੰਦਾਜ਼ਾ, ਕੀ ਤੁਹਾਡੇ ਕੋਲ ਕੋਈ ਇਸ ਤਰ੍ਹਾਂ ਦੇ ਕੋਈ ਅੰਕੜੇ ਆ, ਕੋਈ ਅੰਦਾਜ਼ਾ ਹੈ ਕਿ ਕਿੰਨੀ ਕੁ ਅਨਇੰਪਲੋਇਮੈਂਟ ਸਿਰਫ ਇਸ ਕੋਵਿਡ ਕਰਕੇ ਇੰਡਸਟਰੀ ਦੇ ਸੈਕਟਰ ਤੋਂ ਹੋਈ ਹੈ? ਜਿਵੇਂ ਹੁਣ ਪੰਜਾਬ ਦੇ ਵਿੱਚ ਤੁਸੀਂ ਜਾਣਦੇ ਹੋ ਐਟਲਸ ਬੰਦ ਹੋ ਗਈ ਹੈ, ਉਹ ਕਈ ਵੱਡੀਆਂ ਵੱਡੀਆਂ ਕੰਪਨੀਆਂ ਜਿਹੜੀਆਂ ਬੰਦ ਹੋਣ ਦੀ ਕਗਾਰ 'ਤੇ ਖੜੀਆਂ ਨੇ। ਦੇਖੋ, ਇਸ ਵੇਲੇ ਤਾਂ ਇੰਡਸਟਰੀ ਦੇ ਨਾਲ ਨਾਲ ਜਿੰਨੇ ਤੁਹਾਡੇ ਮੌਲ ਹੈ, ਮੈਰਿਜ ਪੈਲੇਸਿਸ ਹੈਗੇ ਆ, ਏਅਰਪੋਰਟਸ ਹੈਗੇ ਆ,
ਜਿੰਨੀਆਂ ਸ਼ੋਪਸ, ਇਹ ਵੀ ਇੱਕ ਛੋਟੀ ਇੰਡਸਟਰੀ ਹੈ ਸਾਡੀ, ਬਿਲਕੁਲ ਬਿਲਕੁਲ, ਇਹ ਸਾਰੀਆਂ ਬੰਦ ਪਈਆਂ ਹੁਣ। ਅਸੀਂ ਤਾਂ ਚਲੋ 8-10 ਬੰਦੇ ਲਾ ਕੇ ਕੰਮ ਸ਼ੁਰੂ ਕਰ ਲਿਆ, ਉਹ ਤਾਂ ਬਿਲਕੁਲ ਬੰਦ ਪਏ। ਉਹ ਉਹ ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਘੱਟੋ ਘੱਟ 2-2.5 ਕਰੋੜ ਬੰਦਾ ਇਸ ਵੇਲੇ ਬੱਚਾ ਵਰਕਰ ਇੰਪਲਾਈ ਵਿਹਲਾ ਬੈਠਾ ਹੈ, ਜਿਹੜਾ ਕਿ ਕਿੱਥੋਂ ਦਏਗਾ ਉਹ ਆਪਣੀਆਂ ਬੱਚਿਆਂ ਦੀਆਂ ਫੀਸਾਂ, ਘਰਾਂ ਦੇ ਰੈਂਟ, ਜਿਨ੍ਹਾਂ ਨੂੰ 6-6 ਮਹੀਨੇ ਹੋ ਗਏ ਕੰਮ ਬੰਦ ਪਏ ਆ, ਤਨਖਾਹਾਂ ਨਹੀਂ ਮਿਲੀਆਂ, ਉਹ ਕਿੱਥੋਂ ਪੇ ਕਰਨਗੇ। ਸੋ ਉਹ ਉਹਦੇ ਵਿੱਚ ਉਹਦੇ ਲਈ ਬੜੀ ਵੱਡੀ ਜਿਹੜੀ ਜ਼ਰੂਰਤ ਹੈ ਇਸ ਵੇਲੇ ਗੌਰਮੈਂਟ ਨੂੰ ਵਿਚਾਰਨ ਦੀ, ਵੀ ਇਹਨਾਂ ਨੂੰ ਕਿਸ ਤਰ੍ਹਾਂ ਉਸ 'ਚੋਂ ਬਾਹਰ ਕੱਢਿਆ ਜਾਵੇ। ਜਿਨ੍ਹਾਂ ਨੂੰ ਮਿਲ ਵੀ ਰਹੀ ਹੈ ਤਨਖਾਹ, ਉਹਨਾਂ ਦੇ ਵੀ ਸੈਲਰੀ ਪੈਕੇਜ ਜਿਹੜੇ ਨੇ ਕੱਟ ਹੋਏ ਨੇ, ਉਹਨਾਂ ਨੂੰ ਤਨਖਾਹ ਪਹਿਲਾਂ ਨਾਲੋਂ ਕਿਤੇ ਘੱਟ ਮਿਲੀ ਹੈ। ਈਵਨ ਇੱਕ ਵਾਰ ਤਾਂ ਸਰਕਾਰ ਨੇ ਵੀ ਡਿਸਾਈਡ ਕਰ ਲਿਆ ਸੀਗਾ ਕਿ ਅਸੀਂ, ਔਰ ਸਰਕਾਰ ਨੇ ਹਾਲ ਤੱਕ DA ਵਗੈਰਾ ਨਹੀਂ ਦਿੱਤੇ ਕਈ ਪਾਸੇ। ਜੇ ਸੈਂਟਰ ਗੌਰਮੈਂਟ ਜਾਂ ਪੰਜਾਬ ਗੌਰਮੈਂਟ ਤੋਂ ਕੋਈ ਫੈਸਿਲਿਟੀ ਸਾਨੂੰ ਇੰਡਸਟਰੀ ਨੂੰ ਮਿਲੇ, ਕੁਛ ਤਾਂ ਮਿਲੇ ਨਾ, ਤਾਂ ਹੀ ਅਸੀਂ ਅੱਗੇ ਇੰਪਲਾਈਜ਼ ਨੂੰ ਸੈਲਰੀ ਪੂਰੀ ਦੇ ਸਕਦੇ ਹਾਂ। ਜੇ ਸਾਨੂੰ ਪਿੱਛੋਂ ਹੀ ਕੋਈ ਰਾਹਤ ਨਹੀਂ ਤਾਂ ਅਸੀਂ ਵੀ ਕਦੋਂ ਤੱਕ ਦੇਵਾਂਗੇ। ਨਹੀਂ, ਤੁਹਾਨੂੰ ਕੀ ਲੱਗਦਾ ਫਿਰ ਸਰਕਾਰ ਨੂੰ ਕੀ ਕਰਨਾ ਚਾਹੀਦਾ? ਕੀ ਤੁਹਾਨੂੰ ਕੈਸ਼ ਮੁਹੱਈਆ ਕਰਾਉਣਾ ਚਾਹੀਦਾ? ਤੁਹਾਨੂੰ ਕੈਸ਼ ਦੀ ਲੋੜ ਹੈ ਇਨ ਦਾ ਨੇਮ ਆਫ ਫਾਈਨੈਂਸ਼ੀਅਲ ਅਸਿਸਟੈਂਸ ਐਂਡ ਨੋਟ ਔਨ ਦਾ ਨੇਮ ਆਫ ਅ ਲੋਨ? ਕੀ ਤੁਹਾਨੂੰ ਲੱਗਦਾ ਵੀ ਸਰਕਾਰ ਨੂੰ ਕੁਛ ਅਜਿਹਾ ਕਰਨਾ ਚਾਹੀਦਾ? ਬਿਲਕੁਲ ਕਰਨਾ ਚਾਹੀਦਾ। ਇੱਕ ਫੈਸਿਲਿਟੀ ਇੰਡਸਟਰੀ ਦੀ ਟਰਨਓਵਰ ਦੇ ਹਿਸਾਬ ਨਾਲ ਕੋਈ ਇਹਨਾਂ ਨੂੰ ਅੰਕੜੇ ਬਣਾਉਣੇ ਚਾਹੀਦੇ ਆ, ਉਹਦੀ ਗ੍ਰੇਡ ਲੈਣਾ ਚਾਹੀਦਾ ਵੀ ਇਸ ਫਰਮ ਦੀ ਟਰਨਓਵਰ ਇੰਨੀ ਹੈ, ਇਹਦਾ ਇੰਨੇ ਮਹੀਨਿਆਂ 'ਚ ਇੰਨਾ ਲੋਸ ਹੋ ਚੁੱਕਾ ਔਰ ਆਉਣ ਵਾਲੇ ਟਾਈਮ 'ਚ ਇੰਨਾ ਹੋਣ ਵਾਲਾ, ਉਹਦੇ ਹਿਸਾਬ ਨਾਲ ਕੋਈ ਪੈਕੇਜ ਬਣਾਉਣਾ ਚਾਹੀਦਾ। ਜਾਂ ਫਿਰ ਤੁਸੀਂ ਦੇਖੋ, ਤੁਸੀਂ ਇਨਕਮ ਟੈਕਸਿਸ ਵੀ ਦਿੱਤੇ ਹੋਏ ਨੇ, ਤੁਸੀਂ ਪ੍ਰੋਪਰਟੀ ਟੈਕਸ ਵੀ ਦਿੱਤੇ ਹੋਏ ਆ, ਤੁਸੀਂ GST ਐਜ਼ ਅ ਹੋਲ ਬਹੁਤ ਸਾਰਾ ਦੇ ਰਹੇ ਹੋ, ਤੇ ਘੱਟੋ ਘੱਟ ਹੋਰ ਨਹੀਂ ਕੁਛ ਤਾਂ ਇਹੀ ਤੁਹਾਨੂੰ ਰਿਟਰਨ ਕਰਦੇ ਨੇ। ਡਿਮਾਂਡ ਤਾਂ ਹੈ ਹੀ ਆ ਸਾਰਿਆਂ ਦੀ, ਬਿਲਕੁਲ, ਤਾਂ ਡਿਮਾਂਡ ਸਾਰਿਆਂ ਦੀ ਹੈ ਹੀ ਆ ਵੀ ਘੱਟੋ ਘੱਟ ਸਾਰੇ ਟੈਕਸ ਦਿੰਦੇ ਆ, ਸਾਰਾ ਕੁਛ ਕਰਦੇ ਆ, ਵੀ ਉਹਦੇ ਲਈ ਕੋਈ ਇਸ ਤਰ੍ਹਾਂ ਦਾ ਪੈਕੇਜ ਬਣਨਾ ਚਾਹੀਦਾ। ਸੋ ਉਹ ਤਾਂ ਕਿ ਉਹਦੀ ਕੋਈ ਬੈਨੀਫਿਟ ਇੰਡਸਟਰੀ ਨੂੰ ਹੋ ਸਕੇ। ਅਤੇ ਜੇ ਹੁਣ ਇਹ ਫੌਰੀ ਰਾਹਤ ਤੁਹਾਨੂੰ ਨਹੀਂ ਮਿਲਦੀ, ਆਪਾਂ ਕੰਕਲੂਡ ਕਰਦੇ ਹਾਂ, ਜੇ ਤੁਹਾਨੂੰ ਇਸ ਤਰ੍ਹਾਂ ਦੀ ਇੰਡਸਟਰੀ ਨੂੰ ਖਾਸ ਤੌਰ 'ਤੇ, ਕਿਉਂਕਿ ਤੁਸੀਂ ਇੰਡਸਟਰੀ ਨਾਲ ਇੰਟਰਪ੍ਰਨੋਰ ਹੋ, ਤੁਸੀਂ ਇੰਡਸਟਰੀ ਨਾਲ ਰਿਲੇਟਡ ਹੋ, ਅਤੇ ਜੇ ਇੰਡਸਟਰੀ ਨੂੰ ਕੋਈ ਰਾਹਤ ਨਹੀਂ ਦਿੰਦੀ ਸਰਕਾਰ, ਤਾਂ ਫਿਰ ਇੰਡਸਟਰੀ ਦਾ ਬਣੇਗਾ ਕੀ? ਇੰਡਸਟਰੀ ਨੂੰ ਅਗਰ ਰਾਹਤ ਨਹੀਂ ਮਿਲਦੀ ਤਾਂ ਜੋ ਦੇਖਣ 'ਚ ਆ ਰਿਹਾ, ਸੁਣਨ 'ਚ ਆ ਰਿਹਾ, ਅਸੀਂ ਸਾਰੀਆਂ ਇੰਡਸਟਰੀਆਂ ਨਾਲ ਜੁੜੇ ਹੋਏ ਹਾਂ, ਸੋ ਦੇਖਣ 'ਚ ਆ ਰਿਹਾ ਵੀ ਅੱਧੀ ਤੋਂ ਜ਼ਿਆਦਾ ਇੰਡਸਟਰੀ ਬੰਦ ਹੋਏਗੀ। ਜਿਹੜੀ ਲੋਅਰ ਲੈਵਲ ਸਮਾਲ ਯੂਨਿਟ ਹੈਗੇ, ਇਹ ਤਾਂ ਟੋਟਲੀ ਇਸ ਵੇਲੇ ਬੰਦ ਦੇ ਕਗਾਰ 'ਤੇ ਨੇ। ਜਿਹੜੇ ਮੀਡੀਅਮ ਵੀ ਹੈਗੇ ਆ, ਉਹ ਵੀ ਇਸ ਤਰ੍ਹਾਂ ਜੇ ਕੋਈ ਪੈਕੇਜ ਨਹੀਂ ਆਇਆ ਤਾਂ ਇਹ ਵੀ ਬੰਦ ਦੇ ਕਗਾਰ ਵੱਲ ਪਹੁੰਚ ਜਾਣਗੇ। ਅਸੀਂ ਗੱਲ ਕਰ ਰਹੇ ਸੀ ਪ੍ਰਦੀਪ ਸਿੰਘ ਭਾਰਜ, ਉਹਨਾਂ ਨਾਲ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਫੌਰੀ ਤੌਰ 'ਤੇ ਇੰਡਸਟਰੀ ਨੂੰ ਰਾਹਤ ਦੇਣ ਦੀ ਲੋੜ ਹੈ, ਉਹ ਕਿਸੇ ਵੀ ਤਰੀਕੇ ਨਾਲ ਰਾਹਤ ਫੌਰਨ ਪ੍ਰਦਾਨ ਕੀਤੀ ਜਾਵੇ, ਉਹ ਕੈਸ਼ ਹੋਵੇ, ਉਹ ਫਾਈਨੈਂਸ਼ੀਅਲ ਅਸਿਸਟੈਂਸ ਹੋਵੇ, ਉਹ ਕਿਸੇ ਵੀ ਰੂਪ ਵਿੱਚ ਹੋਵੇ। ਜੇ ਅਜਿਹਾ ਨਹੀਂ ਹੁੰਦਾ ਤਾਂ ਇੰਡਸਟਰੀ ਬੰਦ ਹੋ ਰਹੀ ਹੈ, ਔਰ ਵੱਡੇ ਪੱਧਰ 'ਤੇ ਇੰਡਸਟਰੀ ਜੇ ਬੰਦ ਹੁੰਦੀ ਹੈ ਤਾਂ ਸਭ ਤੋਂ ਜ਼ਿਆਦਾ ਜਿਹੜਾ ਰੁਜ਼ਗਾਰ ਦਾ ਸਿਲਸਿਲਾ ਹੈ ਉਹ ਇੰਡਸਟਰੀ ਵੱਲੋਂ ਜਿਹੜਾ ਦਿੱਤਾ ਜਾਂਦਾ, ਉਹ ਵੀ ਬਹੁਤ ਵੱਡੇ ਪੱਧਰ 'ਤੇ ਪ੍ਰਭਾਵਿਤ ਹੋਵੇਗਾ। ਇਹ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ? ਵਿਊਅਰਸ ਨੂੰ ਕਿਸ ਤਰ੍ਹਾਂ ਦਾ ਇਹ ਐਪੀਸੋਡ ਲੱਗਦਾ ਹੈ? ਇਹ ਪਲੀਜ਼ ਇਹਨੂੰ ਵੇਖ ਕੇ ਜੱਜ ਕਰੋ ਸਾਡੇ, ਇਹਨੂੰ ਲਾਈਕ ਕਰੋ, ਆਪਣੇ ਕਮੈਂਟ ਕਰੋ। ਧੰਨਵਾਦ।